ਠੀਕ ਹੈ ਤੁਸੀਂ ਜਾਓ। ਮੈਂ ਕਾਰੀ ਸਾਹਿਬ ਨੇ ਇਹ ਕਰਾ ਰਹੇ ਨੇ ਬੱਚਿਆਂ ਨੂੰ, ਮੈਂ ਬੱਚਿਆਂ ਦੀ ਬਾਹਰ ਕਲਾਸ ਲੱਗੀ ਹੈ। ਮਗਰ ਤੋਂ ਬਾਅਦ ਪਾਪਾ ਜੀ ਚਾਰ ਤੱਕ ਤੀਸਰਾ ਦਿਨ ਅੱਜ ਇਸ ਕੰਮ ਨੂੰ ਟਾਇਲ ਨੂੰ ਸਟਾਰਟ ਕੀਤਾ ਹੈ। ਮਾਸ਼ਾ ਅੱਲਾ ਇੰਨਾ ਜ਼ਿਆਦਾ ਕੰਮ ਹੋ ਦਰਵਾਜ਼ਾ ਨਾਲ ਟਾਇਲ ਸ਼ੁਰੂ ਹੋ ਗਈ ਹੈ। ਵਿੰਡੋ ਅੰਦਰ ਵਾਲੀ ਵਿੰਡੋ ਉੱਥੇ ਪੁਰਾਣੇ ਭਾਰ ਵਗੈਰਾ ਸਾਰੇ ਸਾਰੀ ਚੀਜ਼ਾਂ ਗਈ। ਐਲੂਮੀਨੀਅਮ ਦੀ ਅੱਗੇ ਸ਼ੀਸ਼ੇ ਦੀ ਖਿੜਕੀ ਲੱਗੇਗੀ। ਮੈਂ ਰਾਤ ਉਹਦੀ ਤਿਆਰੀ ਬਾਅਦ ਵਿੱਚ ਹੋਣੀ ਹੈ। ਇੱਥੇ ਸਾਊਂਡ ਸਿਸਟਮ ਰੱਖਿਆ ਜਾਏਗਾ। ਦੂਸਰੀ ਸਾਈਡ ਦੀਆਂ ਵਿੰਡੋਜ ਛੋਟੇ ਬੱਚੇ ਮੁਹੱਲੇ ਦੇ ਸਾਰੇ ਕਾਫੀ ਜ਼ਿਆਦਾ ਬੱਚੇ ਨੇ ਮਾਸ਼ਾ ਅੱਲਾ ਕਲਾਸ ਲੱਗੀ ਹੈ। ਟਾਇਲ ਜਿਹੜੀ ਇਸਤੇਮਾਲ ਹੋ ਰਹੀ ਹੈ ਖਾਲੀ ਬਾਕਸ ਟਾਇਲ ਦੇ, ਇੱਥੇ ਸ਼ੈਲਫਾਂ ਬਣ ਗਈਆਂ ਸੇਫ ਟਾਈਪ ਜਿਹਦੇ ਵਿੱਚ ਸਟੋਰ ਵਗੈਰਾ ਦੀ ਚੀਜ਼ਾਂ ਰੱਖੀਆਂ ਜਾਂਦੀਆਂ। ਬੱਚੇ ਬਹੁਤ ਐਕਸਾਈਟਡ ਨੇ ਸਾਡੀ ਮਾਸ਼ਾ ਅੱਲਾ ਦੀ ਰੈਨੋਵੇਟ ਹੋ ਰਹੀ ਹੈ। ਮਾਸ਼ਾ ਅੱਲਾ 3 ਦਿਨ ਦੀ ਪ੍ਰੋਗਰੈਸ ਬੜੇ ਸਾਹਮਣੇ ਹੈ। ਇਨਸ਼ਾ ਅੱਲਾ ਜਲਦ ਕੰਪਲੀਟ ਹੋ ਜਾਏਗੀ। ਅੱਜ ਉਮੀਦ ਹੈ ਕਿ ਮਾਹ ਰਮਜ਼ਾਨ ਦਾ ਚੰਨ ਨਜ਼ਰ ਆ ਜਾਏਗਾ ਅਤੇ ਇਨਸ਼ਾ ਅੱਲਾ ਸੁਬਹਾ ਪਹਿਲਾ ਰੋਜ਼ਾ ਆਏਗਾ। ਰੋਜ਼ਿਆਂ ਦੇ ਵਿੱਚ ਵੀ ਕੰਮ ਸਟਾਰਟ ਹੀ ਰਹੇਗਾ ਅਤੇ ਉਮੀਦ ਹੈ ਇਨਸ਼ਾ ਅੱਲਾ ਰੋਜ਼ਿਆਂ ਦੇ ਵਿੱਚ ਸਾਰੀ ਮਸਜਿਦ ਦਾ ਕੰਮ ਕੰਪਲੀਟ ਹੋ ਜਾਏਗਾ। ਮੈਂ ਥੋੜ੍ਹਾ ਜ਼ੂਮ ਕਰਕੇ ਮੈਂ ਬਾਰਡਰ ਦਿਖਾ ਦੇਣਾ। ਮਾਸ਼ਾ ਅੱਲਾ ਬੜਾ ਪਿਆਰਾ ਲੱਗ ਰਿਹਾ। ਨੈਕਸਟ ਅਪਡੇਟ ਇਨਸ਼ਾ ਅੱਲਾ ਅਗਲੀ ਵੀਡੀਓ 'ਚ ਮਿਲੇਗੀ। ਅੱਲਾ ਹਾਫਿਜ਼।